ਚਲੋ ਆਪਾਂ ਤੁਹਾਨੂੰ ਖੋਨੇ ਦੀ ਵੇਲੀ ਔਰ ਇਹ ਮੇਰੀ ਨਿੱਕੀ ਭੈਣ ਅਤੇ ਮੇਰਾ ਦਾਦੂ ਜੀ ਕਿਸੇ ਚੱਲੀਏ ਹੁਣ ਆਪਾਂ ਜਿੱਥੇ ਆਖੇਗਾ ਚੱਲ ਚੱਲਦੇ ਹਾਂ ਜਾਣ ਦੀ ਕਿਹੜੀ ਗੱਲ ਹੈ ਚੱਲ ਫਿਰ ਹਵੇਲੀ ਚੱਲੀਏ ਹੈਲੋ ਚੱਲੋ ਤੈਨੂੰ ਖਾਵਾਂ ਇਹ ਲਿਆ ਖਾ ਦੇ ਸਾਡਾ ਹੁਣ ਆਪਾਂ ਚੱਲੇ ਹਾਂ ਹਵੇਲੀ 'ਚ ਇਹ ਸਾਡੀਆਂ ਸਬਜ਼ੀਆਂ ਲੱਗੀਆਂ ਹੋਈਆਂ ਫਿਰ ਰਹੀਆਂ ਦਾਦੂ ਆਪਾਂ ਵੇਖਦੇ ਹਾਂ ਆਪਣੇ ਉਹ ਕਿੰਨੇ ਹੋ ਗਏ ਕੀਵੀ ਕੀਵੀ ਕਿੰਨੀ ਜੀ ਵੱਡੀ ਹੋ ਗਈ ਮੇਰੀ ਸਾਡੀ ਕੀਵੀ ਛੋਟੀ ਜੀ ਰਹਿ ਗਈ ਬਸ ਚਲੋ ਦਾਦੂ ਗੰਨਾ ਵੱਢ ਕੇ ਲਿਆ ਖਾਈਏ ਚੁੱਪੀਏ ਹਾਂਜੀ ਠੀਕ ਆ ਚਲੋ ਇਹ ਸਾਡੇ ਟਰੈਕਟਰ ਇਹ ਸਾਡਾ ਨਵਾਂ ਮਹਿੰਦਰਾ ਇਹ ਸਾਡਾ ਪੁਰਾਣਾ ਫੋਰਡ ਜਿੰਦਾ ਟੈਰ ਦੀ ਹਵਾ ਨਿਕਲੀ ਹੋਈ ਹੈ ਅਤੇ ਇਹ ਸਾਡਾ ਪੁਰਾਣਾ ਮਹਿੰਦਰਾ ਅਤੇ ਉਹ ਸਾਡਾ ਸਵਰਾਜ ਅਤੇ ਉਹ ਸਾਡਾ ਫੋਰਡ ਬਹੁਤ ਪੁਰਾਣਾ ਫੋਰਡ ਅਤੇ ਇੱਧਰ ਵੀ ਆਪਣਾ ਹੈਗਾ ਟਰੈਕਟਰ ਇਹ ਵੀ ਮਹਿੰਦਰਾ ਦਾ ਹੈ ਪੁਰਾਣਾ ਅਤੇ ਆਪਣੀ ਵੱਡੀ ਕੋਠੀ ਮਤਲਬ ਕਿ ਹਵੇਲੀ ਆਵੇ ਅੱਛਾ ਸਾਡੀ ਤੂੜੀ ਰੱਖੀ ਹੋਈ ਆ ਅਤੇ ਛੱਤ ਇਹ ਬੋਰੀਆਂ ਕਣਕ ਕਣਕ ਅਤੇ ਇਹ ਉਹ ਘੌਂਸਲੇ ਵਿੱਚ ਚਿੜੀਆਂ ਦੇ ਅੰਡੇ ਨੂਰ ਮੱਛੀ ਫੜ ਕੇ ਖਾ ਦੇ ਮੱਛੀ ਫੜ ਚਲੋ ਹੁਣ ਆਪਾਂ ਸੰਤਰਾ ਲੈਣ ਚੱਲਦੇ ਹਾਂ ਫਿਰ ਖਾਵਾਂਗੇ ਆਪਣਾ ਸੰਤਰਾ ਔਰ ਸਾਡੇ ਬੂਟੇ ਸੰਤਰੇ ਦੇ ਨੂੰ ਵਾਧੂ ਸੰਤਰੇ ਲੱਗਦੇ ਆ ਜਿੰਨੇ ਤੋੜੋ ਉਨੇ ਘੱਟ ਕਿਹੜਾ ਤੋੜੀਏ ਮੇਰੀ ਕੋਈ ਪਸੰਦ ਹੀ ਨਹੀਂ ਹੁੰਦੀ ਕਿਹੜਾ ਤੋੜਾਂ ਇਹ ਤੋੜਦਾ ਤੋੜਦੇ ਆ ਚੱਲ ਚੱਲ ਉਹਨੂੰ ਚੱਲੀਏ ਆਪਣੀ ਆਪਣੇ ਖੇਤ 'ਚ ਕਿਹੜੀਆਂ ਕਿਹੜੀਆਂ ਸਬਜ਼ੀਆਂ ਲੱਗੀਆਂ ਹੈ ਪੰਜ ਨਹੀਂ ਗੀਆਂ ਵਾਧੂ ਸਾਰੀਆਂ ਸਬਜ਼ੀਆਂ ਲੱਗੀਆਂ ਤੈਨੂੰ ਕਿਵੇਂ ਪਤਾ ਇਹ ਆਲੂ ਲੱਗੇ ਆ ਗਾਜਰਾਂ ਕਿੱਥੇ ਆ
ਉਹ ਰਹੀਆਂ ਗਾਜਰਾਂ। ਚੱਲ ਉਹਨੇ ਦਾਦੂ ਕੋ ਚੱਲੀਏ, ਚੱਲੋ ਚੱਲੋ ਚੱਲੋ। ਦਾਦੂ ਜੀ ਹੋਰ ਟਰੈਕਟਰ ਨੂੰ ਸਾਫ ਕਰਦੇ ਆ, ਆਵੇ ਟਰੈਕਟਰ ਨੂੰ ਸਾਫ ਕਰਦਾ ਆ ਤੇ ਸਾਫ ਕਰਕੇ ਆ ਗਏ, ਆਵੇ ਸਾਫ ਕਰਦੇ ਤੇ ਮੈਂ ਹੁਣ ਚੱਲਿਆ ਘਰੇ। ਅੱਧਾ ਨੂਰ ਕਰ ਹੁਣ ਘਰੇ ਆ ਕੇ ਅਸੀਂ ਮੈਂ ਤੇ ਦਾਦੂ ਮੱਝਾਂ ਨੂੰ ਪਾਣੀ ਪਿਆਉਂਦੇ ਆ ਤੇ ਫਿਰ ਅਸੀਂ ਜਾਣਾ ਵਾ ਸਰ ਉਹਨੂੰ ਸਪਰੇ ਕਰਨ ਵਾਸਤੇ ਕਿਉਂਕਿ ਉਹਨੂੰ ਥੋੜ੍ਹੀ ਜਿਹੀ ਬਿਮਾਰੀ ਜਿਹੀ ਲੱਗੀ ਸੀ। ਆਵੇ ਦਾਦੂ ਉਹਨਾਂ ਨੂੰ ਪਾਣੀ ਪਿਆਉਂਦੇ ਆ, ਆਵੇ ਸਾਡੇ ਵੱਲ ਵਹਿੰਦੀਆਂ ਪਈਆਂ, ਆਵੇ ਜੇਬ ਕਹਿੰਦੀਆਂ ਪਈਆਂ, ਸਾਡੀ ਵੀਡੀਓ ਬਣਦੀ ਪਈ ਆ, ਜ਼ਬਾਨਾਂ ਮਾਰਦੀਆਂ ਪਈਆਂ ਕਿਉਂਕਿ ਉਹਨਾਂ ਦੀ ਸੁਣੀਆਂ ਵੀਡੀਓ ਆਵੇ। ਅਤੇ ਹੁਣ ਅਸੀਂ ਕਰਦੇ ਹਾਂ ਸਪਰੇ। ਦਾਦੂ ਉੱਥੇ ਰਹਿ ਗਈ, ਦਾਦੂ ਉੱਥੇ ਰਹਿ ਗਈ ਉੱਥੇ। ਹਾਂ ਬਸ ਹਨੂਰ ਹਨੂਰ ਪਿੱਛੇ ਹੋ ਜਾ, ਤੇਰੇ ਸਿਰ 'ਚ ਦਵਾਈ ਪੈ ਜੂਗੀ। ਹਾਂ ਦਾਦੂ ਤੂੰ ਕਿੰਨੀ ਸਪਰੇ ਕਰਨੇ ਆਏ? ਮੈਂ ਨਾ ਮੈਂ ਲਸਣ ਦੀ ਸਪਰੇ ਕਰਦੀ ਆ। ਹਨੂਰ ਆ ਜਾ, ਅਨੂ ਆ ਜਾ ਮੇਰੇ ਵੱਲ ਨੂੰ, ਤੇ ਸੂਰਜ ਵੀ ਆਇਆ ਹੋਇਆ। ਹਨੂਰ ਆ ਜਾ, ਸੂਰਜ ਵੀ ਨਿਕਲਿਆ ਹੋਇਆ ਸਾਡਾ। ਦਾਦੂ ਐਵੇਂ, ਦਾਦੂ ਉੱਥੇ ਰਹਿ ਗਿਆ ਈ, ਦਾਦੂ ਦਾਦੂ ਤੂੰ ਸੁਣਦਾ ਨਹੀਂ ਪਿਆ ਮੇਰੀ ਗੱਲ। ਦਾਦੂ ਦਾਦੂ ਉੱਥੇ ਰਹਿ ਗਿਆ ਈ। ਹਾਂ ਹਾਂ ਮਾਲੀ, ਹੁਣ ਇੱਧਰ ਨੂੰ ਆ ਜਾ ਦਾਦੂ, ਉੱਧਰ ਨੂੰ। ਇਹ ਸਾਡੇ ਕਿੰਨੇ ਸੋਹਣੇ ਫੁੱਲ ਖਿੜ ਜਾਏ, ਆਵੇ